समान मिलिया थानू ये सही नहीं जी कदों थानू किवें पता लगे था ये मैं बनाया था जब खान लगे कौड़ा कुरकुरे खान लगे कौड़े अभी बना के सीटे डेट मैं अनपढ़ मैं वो नहीं देखी मैं अनपढ़ जो फिर कौड़ा निकलिया समान फिर आंगनवाड़ी सेंटर वाले गल की मैं नहीं गया जी यही गया जी पंचायत मैंबर ना किसी ने गल की नहीं कदों तो पहला भी इतना मिलिया समान करे पहला भी मिले था पहला जानी ये तो थोड़ा ठीक था हाँ तो जमे पुराना माल आया जी हम बच्चों नु ए जा समान जे कोवांगे तो थोनू लगदा बच्चे मारो ओदा भाई अही खड़ा ही नहीं हुन की मांग करते हैं बीमार होंगे या बीमार अही मांग करते हैं भी सानू जे समान देना बढ़िया देना बढ़िया लोग नहीं देना नहीं देना सस्ता ही आई हां क्या नाम है जी थोड़ा मैं जी एडवोकेट गुरप्रीत सिंह हां जिला मीडिया चार जावां दी पार्टी लुधियाना देहाती तो जनाब साडे मानयोग सीएम श्री भगवंत मान जी ते साडे हलका इंचार्ज एमएलए जगतार सिंह दयालपुरा दे निर्देशों अनुसार जे कोई भी बंदा गलती करदा उहनूं बख्शिया नहीं जाऊगा सो इस दे देखदे होए मतलब कि एक ग्राम सभा जिहड़ी ग्राम पंचायत हैगी आ कोटला पड़ी जी उन्होंने एक मैसेज लाया ब्लाक प्रधान जी साडे इंद्र जी नूं भी कि जिहड़ा एक्सपायर माल आ उह लोकां नूं वंडिया जा रहा है सो इन्हें बाहर से इन्होंने मेरी ड्यूटी ला दी कहते भी इतने जाके तुम देखो भी ये माल एक्सपायर है सो मैं जो आके देखे बड़ी क्वानिटी के जोड़ा है वो माल एक्सपायर होया सो मेरे मन भी दुख होया इस गल का कि जोड़ा बच्चों गरीब बच्चों दिता जाना प्रेगनेंट लेडी दिता जाना जिदे उन्होंने पोषण होना सही तरीके कितना कित मतलब कि वो ऊनता ही वरती गई है उन्होंने तक सही जगह पहुंचा नहीं तो ये सारा देखने वाली गल यह भी पांच दिन होए से हले एक्सपायर होए न एक मतलब कि वर्कर का यह कहना सगा कि पांच दिन होए नहीं जी हले एक्सपायर हूँ असं वंट देना यदा मतलब भी एक्सपायर होया वंटते हैं सो मैं ये गल तां करके मतलब कि मीडिया सामने जग जाहिर की कि इतने नहीं हो सकता पूरे पंजाब इदा ही होंदा होवे क्योंकि जिहड़ी सरकार है वह समान दे विच कोई कमी नहीं मैं छड़ रही सारा समान आ रहा प्रॉपर पर वंडने वाले विच कितना कितने कमी हैगी है सो इन्हां नूं दूर करनी चाहिए चाहे प्रशासन ने इन्हां नूं एक्सपायर डेट भेजा जां लेट भेजा सो इन्हां नूं ये हुण तां दूर करनी चाहिए तां जो जिहड़ा अपना आने वाला भविख है वह सही हत्थां विच जावे उन्हां दा पोषण जिहड़ा हैगा सही तरीके नाल होवे जिवें हुण सरकारी नुमाइंदे जिहड़े हैगे ने जिहड़े इन्हां नूं आपां अफसर कहिंदे कि उन्हां दा चैक करना फर्ज नहीं बनदा सर देखो ड्यूटी तो हुण सरकार का काम हुंदा है सरकार नूं चलाउणा पर जिहड़ी हैगी ब्यूरोक्रेसी उह हरेक सरकार दे विच रहिंदी है उन्हां नूं पता हुंदा वी असीं की काम करना साडा काम की है सो इन्हां ने किते ना किते ऊणताई इन्हां दी रही है कि इन्हां ने अपना सही काम जिहड़ा सही तरीके नाल नहीं कीता तां करके इह समान बचिया जे मतलब कि इन्हां नूं लगदा वी सीगा वी एक्सपायर होने वाला पहला ही वंडिया जा सकदा सीगा हुण दिवाली नूं हले तकरीबन दो तीन दिन लंघे ने जे दिवाली दी सफाई करके आपां कहीए वी इह साडा पेंडिंग रहेगा तां गलती इन्हां दी हैगी आ ना कि मतलब कि सरकार की है जां होर किसे दी प्रशासन की गलती नहीं इन्हां दी मतलब कि अफसरशाही की गलती हैगी आ की मंग करदे जनाब नूं इही मंग करदे आ कि इन्हां ते जिहड़ी बनदी कारवाई होनी चाहीदी है कल नूं कोई बच्चा कोई नुकसान आ जांदा प्रेगनेंट लेडी नूं कोई नुकसान हुंदा है ठीक है कौन जिम्मेवार है इहदा ते लोकां ने सरकार ते उंगली उठाउणी जद कि सरकार सही काम कर रही है पर जिहड़े अफसरशाही सही काम नहीं कर रही उन्हां नूं सही काम करना चाहिए तां जो जिहड़े सहूलतां मिलदियां सरकार वल्लों थल्ले जनता तक पहुँच सकन मैं साबका सूबेदार बलजीत सिंह ਸਾਨੂੰ ਵੈਸੇ ਤਾਂ ਮੈਂ ਇੱਥੇ ਕੰਮ ਵੀ ਕਰਵਾ ਰਿਹਾ ਸੀ ਜਿਹੜਾ ਕਲੀ ਵਗੈਰਾ ਕਰਾਉਣੀ ਹੈ ਤਾਂ ਮੈਂ ਜਦੋਂ ਇੱਥੇ ਥੈਲੇ ਪੈ ਦੇਖੇ ਤੇ ਉਹਨਾਂ ਦੀ ਡੇਟ ਦੇਖੀ ਤੇ ਉਹਨਾਂ ਦੀ ਡੇਟ ਐਕਸਪਾਇਰੀ ਸੀ ਤੇ ਮੈਂ ਆਪਣੇ ਜਿਹੜਾ ਸਾਡੇ ਪੰਚ ਹੈ ਇਹਨੂੰ ਇਹਦੇ ਬਾਰੇ ਗੱਲਬਾਤ ਕੀਤੀ ਤੇ ਇਹਨੂੰ ਆਪਣੇ ਜੋ ਬਲਾਕ ਇੰਚਾਰਜ ਹੈ ਆਪ ਵਾਲੇ ਇਹਨਾਂ ਨੂੰ ਗੱਲ ਕੀਤੀ ਵੀ ਬਾਈ ਆਹ ਐਕਸਪਾਇਰੀ ਹੈ ਇਹਦਾ ਕੀ ਕਰਨਾ ਇਹਨਾਂ ਨੇ ਆਪਣੇ ਅੱਗੇ ਗੁਰਪ੍ਰੀਤ ਜੀ ਦੀ ਡਿਊਟੀ ਲਾਈ ਉਹਨਾਂ ਨੇ ਫਿਰ ਜੋ ਵੀ ਆ ਕੱਲ ਆਪਣੇ ਲੈਬ ਹੋਇਆ ਹੀ ਹੈ ਉਹ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਪਿੰਡ 'ਚ ਕਿਸੇ ਨੂੰ ਵੰਡਿਆ ਵੀ ਗਿਆ ਪਿੰਡ ਦੇ ਵਿੱਚ ਕੁਝ ਵੰਡਿਆ ਗਿਆ ਕਿਉਂਕਿ ਇਹ ਲੂਜ ਬਣਦੇ ਸੀ ਕਿਸੇ ਨੂੰ ਪੈਕਟ ਤਾਂ ਬਣਦੇ ਨਹੀਂ ਤੇ ਕਿਸੇ ਨੂੰ ਕੋਈ ਪਤਾ ਨਹੀਂ ਲੱਗਣਾ ਵੀ ਇਹ ਐਕਸਪਾਇਰੀ ਹੈ ਜਾਂ ਕਿਵੇਂ ਉਹਨੂੰ ਪੈਕਟਾਂ ਨੂੰ ਖੋਲ ਕੇ ਉਹ ਦੁਬਾਰਾ ਲਿਫਾਫੇ 'ਚ ਦੂਜੇ 'ਚ ਪਾ ਕੇ ਉਹ ਬਣਦੇ ਸੀ ਵੀ ਇਹ ਜੀ ਸਮਾਨ ਹੈ ਜਿਹੜਾ ਬੱਚਿਆਂ ਦੇ ਘੱਟ ਬਣਦਾ ਇਸ ਕਰਕੇ ਅਸੀਂ ਉਹਨੂੰ ਘੱਟ ਦਿੰਦੇ ਹਾਂ ਅਤੇ ਉਹ ਉਸ ਕਰਕੇ ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਐਕਸਪਾਇਰੀ ਦੇ ਰਹੇ ਹਾਂ मंग तो यही है जी भी जो जिन्हें भी यह कोई गल की है वह कार्रवाई भी होनी चाहिए है तो अगे वास्ते भी प्रशासन को ये बारे ध्यान देना चाहिए ता कि भी यह कोई दोबारा किसी बच्चे का जो प्रेगनेंट जो लेडीज़ है वह कोई नुकसान ना हो।
ਸਾਡੀ ਇਹੀ ਬੇਨਤੀ ਹੈ। ਬਾਕੀ ਜਿਹੜਾ ਸਟਾਕ ਹੈ ਉਹ ਸਟਾਕ ਸਹੀ ਤਰੀਕੇ ਦੇ ਨਾਲ ਮੇਨਟੇਨ ਹੋਣਾ ਚਾਹੀਦਾ ਵੀ ਸਟਾਕ ਪਹਿਲਾਂ ਕਿੰਨਾ ਆਇਆ, ਆਪਾਂ ਨੂੰ ਕਿਹੜੀ ਡੇਟ ਨੂੰ ਆਇਆ, ਉਹਦੀ ਐਕਸਪਾਇਰੀ ਡੇਟ ਕਿਆ ਸੀ ਅਤੇ ਅਸੀਂ ਕਿੰਨਾ ਵੰਡਿਆ, ਵੰਡਣ ਤੋਂ ਬਾਅਦ ਕਿੰਨਾ ਸਾਡੇ ਕੋਲ ਬਚ ਗਿਆ, ਉਹ ਸਭ ਨੂੰ ਮੈਂਟੇਨੈਂਸ ਤਾਂ ਹੀ ਉਹਦਾ ਮੈਂਟੇਨ ਹੁੰਦਾ ਵੀ ਸਾਡੇ ਕੋਲ ਕੀ ਚੀਜ਼ ਆਈ ਹੈ, ਉਹਦਾ ਰਜਿਸਟਰ ਅਲੱਗ ਹੁੰਦਾ ਅਤੇ ਉਹ ਕੋਈ ਰਜਿਸਟਰ ਨਹੀਂ ਇੱਥੇ ਲੱਗਿਆ ਹੋਇਆ, ਉਹਦੇ ਵਿੱਚ ਪਤਾ ਨਹੀਂ ਲੱਗਦਾ ਵੀ ਕੀ ਚੀਜ਼ ਆਈ ਹੈ, ਕਿਹਨੂੰ ਕਿੰਨੀ ਦਿੱਤੀ ਹੈ, ਕੋਈ ਹੈ ਨਹੀਂ। ਰਜਿਸਟਰ ਅਲੱਗ ਹੋਣਾ ਚਾਹੀਦਾ ਜਿਹਦੇ ਵਿੱਚ ਸਿਰਫ ਇਹੀ ਹੁੰਦਾ ਵੀ ਕੀ ਕੀ ਸਮਾਨ ਆਇਆ, ਉਹਦੇ ਵਿੱਚੋਂ ਕਿੰਨਾ ਅਸੀਂ ਬਣਤਾ ਅਤੇ ਸਾਡੇ ਕੋਲ ਕਿੰਨਾ ਬੈਲੈਂਸ ਬਚਿਆ ਹੋਇਆ, ਉਹ ਹੁੰਦਾ ਸਟਾਕ। ਉਹ ਕੁਛ ਨਹੀਂ ਹੈਗਾ ਇੱਥੇ, ਉਹ ਇੱਕੋ ਰਜਿਸਟਰ ਆ, ਉਹਦੇ ਵਿੱਚ ਸਾਰਾ ਕੁਛ ਚੱਲਦਾ, ਵਿੱਚੇ ਹਾਜ਼ਰੀ ਹੈ, ਵਿੱਚੇ ਬੱਚਿਆਂ ਦਾ ਭਰਦੇ ਆ, ਸਰ ਕੋਈ ਮਤਲਬ ਕੋਈ ਤਰੀਕਾ ਨਹੀਂ ਹੈਗਾ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਇੰਦਰਜੀਤ ਸਿੰਘ ਗਿੱਲ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਉਹ ਐਕਸਪਾਇਰ ਸਮਾਨ ਮਿਲਿਆ? ਐਕਸਪਾਇਰ ਸਮਾਨ ਮਿਲਿਆ ਜੀ, ਗਲਤੀ ਇਹਨਾਂ ਦੀ ਵਰਕਰਾਂ ਦੀ ਅਤੇ ਪ੍ਰਸ਼ਾਸਨ ਦੀ ਗਲਤੀ ਇਹਨਾਂ ਨੇ ਵੀ ਐਕਸਪਾਇਰ ਸਮਾਨ ਉਹਦੇ ਵੰਡਿਆ ਪਿੰਡ 'ਚ, ਜਿਹਦੀ ਕਿ ਸਾਨੂੰ ਕੰਪਲੇਂਟ ਆਈ ਸੀਗੀ ਕੱਲ੍ਹ, ਅਤੇ ਮੈਂ ਬਾਹਰ ਹੋਣ ਕਰਕੇ ਸਾਡੇ ਮੀਡੀਆ ਇੰਚਾਰਜ ਗੁਰਪ੍ਰੀਤ ਸਿੰਘ ਨਾਲ ਕੀਤਾ ਕੰਟੈਕਟ, ਅਤੇ ਇਹਨਾਂ ਨੇ ਆ ਕੇ ਫਿਰ ਇੱਥੇ ਦੇਖਿਆ ਤਾਂ ਸਮਾਨ ਐਕਸਪਾਇਰੀ ਪਾਇਆ ਗਿਆ ਜੀ। ਮੰਗ ਇਹੀ ਹੈ ਜੀ ਵੀ ਸੰਬੰਧਿਤ ਅਧਿਕਾਰੀਆਂ 'ਤੇ ਜਾਂ ਵਰਕਰਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਇਹ ਐਡੀ ਅਣਗਹਿਲੀ ਕੀਤੀ ਆ, ਕਿਉਂਕਿ ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ, ਜੇ ਹੁਣੇ ਉਹ ਕੁਪੋਸ਼ਣ ਦਾ ਸ਼ਿਕਾਰ ਹੋ ਗਏ ਤਾਂ ਅੱਗੇ ਜਾ ਕੇ ਉਹ ਸਾਡੇ ਦੇਸ਼ ਦੇ ਵਿੱਚ ਕਿੱਦਾਂ ਯੋਗਦਾਨ ਪਾਉਣਗੇ। ਕਮਲਜੀਤ ਕੌਰ, ਤੁਸੀਂ ਕੀ ਐਜ਼ ਏ ਕੀ ਹੋ? ਸੁਪਰਵਾਈਜ਼ਰ। ਮੈਡਮ, ਇੱਕ ਹੋਰ ਆਂਗਣਵਾੜੀ ਦੇ ਵਿੱਚੋਂ ਸਮਾਨ ਦਿਖਾਇਆ ਗਿਆ ਜਿਹੜਾ ਦਿੱਤਾ ਇਹਨਾਂ ਬੱਚੇ ਅੱਗੇ ਪਿਆ ਵਾ, ਇਹ ਗਲਬਤੀ ਐਕਸਪਾਇਰੀ ਆ, ਕੀ ਕਾਰਨ ਹੈ? ਇਹਨਾਂ ਦਾ ਕਾਰਨ ਇਹ ਹੈ ਕਿ ਵੀ ਲਾਭਪਾਤਰੀ ਤਾਂ ਘੱਟ ਹੁੰਦੇ ਆ ਇਹਨਾਂ ਦੇ ਕੋਲ, ਅਤੇ ਸਮਾਨ ਜ਼ਿਆਦਾ ਆ ਜਾਂਦਾ ਹੈ ਸਰਕਾਰ ਵੱਲੋਂ, ਥੋੜ੍ਹਾ ਇਹ ਵੀ ਪ੍ਰੋਬਲਮ ਆ ਗਈ। ਦੂਜੇ ਨੰਬਰ 'ਤੇ ਇਹਨਾਂ ਨੇ ਵੰਡਿਆ ਨਹੀਂ ਹੈਗਾ ਇਹਨਾਂ ਦੀ, ਥੋੜ੍ਹਾ ਇਹਨਾਂ ਨੂੰ ਵੀ ਪੁੱਛ ਲਿਆ ਜਾਵੇ ਕਿ ਕਦੇ ਨਹੀਂ ਵੰਡਿਆ ਹੈਗਾ। ਕੱਲ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦੇ ਵਿੱਚ ਕਹਿੰਦੇ ਨੇ ਮੈਡਮ, ਕਹਿ ਵੀ ਰਹੇ ਨੇ ਕਿ 5 ਦਿਨ ਹੋਏ ਆ ਤੇ ਅਸੀਂ ਬਾਹਰ ਗਏ, ਜਦੋਂ ਕਿ ਐਕਸਪਾਇਰੀ ਡੇਟ ਲਿਖੀ ਆ। ਐਕਸਪਾਇਰੀ ਡੇਟ ਵਾਲਾ ਨਹੀਂ, ਅਸੀਂ ਕਿਸੇ ਨੂੰ ਕੀ ਕਿਹਾ ਹੈਗਾ ਵੀ ਐਕਸਪਾਇਰੀ ਡੇਟ ਵਾਲਾ ਵੰਡੋ, ਜੇ ਕਿਸੇ ਕੋਲੇ ਵੀ ਐਕਸਪਾਇਰ ਜਾਂਦਾ ਹੈ ਤਾਂ ਸਾਨੂੰ ਦੱਸਿਆ ਜਾਵੇ। ਇੱਦਾਂ ਨਹੀਂ ਹੈਗਾ ਵੀ ਅਸੀਂ ਆਪਣਾ ਜੋ ਐਕਸਪਾਇਰ ਵਾਲਾ ਅਸੀਂ ਵਾਪਸ ਲੈ ਕੇ ਜਾ ਰਹੇ ਹਾਂ ਅਤੇ ਲੈ ਕੇ ਜਾਵਾਂਗੇ, ਇਹਨਾਂ ਨੂੰ ਰਿਕਵਰੀ ਪਾਵਾਂਗੇ। ਇੱਥੇ ਗਲਤੀ ਕਿਹਦੀ ਬਣੀ ਜਾਂਦੀ ਜਿਹੜਾ ਐਕਸਪਾਇਰੀ? ਇਹ ਗਲਤੀ ਐਕਸਪਾਇਰੀ 'ਤੇ ਤਾਂ ਫਿਲਹਾਲ ਤਾਂ ਵਰਕਰ ਦੀ ਹੈਗੀ, ਕਿਉਂਕਿ ਇਹਨੇ ਕਿਉਂ ਨਹੀਂ ਵੰਡਿਆ ਹੈਗਾ, ਕਿਉਂਕਿ ਅਸੀਂ ਵਾਰ ਵਾਰ ਕਹਿਣ 'ਤੇ ਵੀ ਇਹਨਾਂ ਨੂੰ ਕਿਹਾ ਵੀ ਵੰਡੋ ਭਾਈ, ਕਿਸੇ ਕੋਲ ਸੈਂਟਰਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ। ਮੈਨੂੰ ਦੇਖਿਆ ਜਾਵੇ ਤਾਂ ਇੱਥੇ ਗਰਭਵਤੀ ਔਰਤਾਂ ਨੂੰ ਵੀ ਦਿੱਤਾ ਜਾਂਦਾ ਹੈ ਸਮਾਨ, ਜੇ ਬਾਈ ਚਾਂਸ ਕੋਈ ਗੱਲਬਾਤ ਹੋ ਜਾਵੇ ਤਾਂ ਕੌਣ ਦੀ ਕਿਹਦੀ ਜ਼ਿੰਮੇਵਾਰੀ ਹੈ? ਦੇਖੋ ਐਕਸਪਾਇਰੀ ਤਾਂ ਦੇਖ ਨਹੀਂ ਰਹੇ, ਐਕਸਪਾਇਰੀ ਦੇ ਵਿੱਚ ਤਾਂ ਸਿਰਫ ਉਹੀ ਹੈ ਜੋ ਗਰਭਵਤੀਆਂ ਨੂੰ ਹੈਗਾ ਹੈ, ਉਹ ਤਾਂ ਉਹਨਾਂ ਵੰਡ ਨਹੀਂ ਸਕਦੇ ਅਸੀਂ। ਪਰ ਜਿਹੜਾ ਹੁਣ ਚਲੇ ਗਿਆ ਸਮਾਨ, ਉਹ ਨਹੀਂ ਚਲੇ ਤਾਂ ਨਹੀਂ ਗਿਆ ਕਿਸੇ ਕੋਲੇ, ਕਿਸੇ ਕੋਲੇ ਵਾਲੇ ਵੱਲੋਂ ਕਿਹਾ ਵੀ ਵੰਡਿਆ ਗਿਆ ਸਮਾਨ? ਨਹੀਂ ਉਹ ਵੀ ਪਿਆ ਜੀ, ਜੇ ਵੰਡਿਆ ਤਾਂ ਵੰਡਿਆ ਹੀ ਨਹੀਂ ਹੋਣਾ ਸੀਗਾ। ਮੈਂ ਹੁਣ ਸਟਾਕ ਮੰਡੇ ਨਾ, ਤੁਹਾਡਾ ਸਟਾਕ ਕਿਵੇਂ ਸ਼ੋਅ ਕਰਦੇ ਹੋ ਵੀ ਸਾਡੇ ਕੋਲ ਇੰਨਾ ਸਟਾਕ ਚੱਲੇ ਗਿਆ, ਇੰਨਾ ਵੰਡਿਆ ਗਿਆ, ਇਹ ਕਿਵੇਂ ਸ਼ੋਅ ਹੁੰਦਾ? ਮੰਟੇਨ ਹੈਗਾ ਦਫ਼ਤਰ ਦੇ ਵਿੱਚ ਹੈਗਾ ਰਿਕਾਰਡ, ਨਹੀਂ ਜਿਹੜਾ ਸੈਂਟਰ ਦਿੱਤਾ ਇਹਦਾ ਉਹਦਾ ਕੋਈ ਜ਼ਿੰਮੇਵਾਰੀ ਨਹੀਂ, ਉਹਨਾਂ ਕੋਈ ਮੈਂਟੇਨ ਕਰਨ ਦੀ ਜ਼ਿੰਮੇਵਾਰੀ ਨਹੀਂ, ਉਹਨਾਂ ਦੇ ਵੀ ਹੈਗੀ ਆ ਰਜਿਸਟਰ ਲਾਏ ਹੋਏ, ਬਕਾਇਦਾ ਰਜਿਸਟਰ ਲਾਏ ਹੋਏ। ਤੁਹਾਡੇ ਵੱਲੋਂ ਹੁਣ ਕੀ ਐਕਸ਼ਨ ਲਿਤਾ ਜਾਊਗਾ? ਸਾਡੇ ਕੋਲੋਂ ਇਹ ਆ ਵੀ ਅਸੀਂ ਜੋ ਐਕਸਪਾਇਰ ਵਾਲਾ ਇਹਨਾਂ ਦਾ ਸਾਰਾ ਚੱਕ ਕੇ ਅਸੀਂ ਦਫ਼ਤਰ ਪਹੁੰਚਦਾ ਕਰਾਂਗੇ ਅਤੇ ਉਹਨਾਂ ਨੂੰ ਇਹਨਾਂ ਨੂੰ ਜੋ ਇਹਨਾਂ ਦੀ ਸਜ਼ਾ ਆਊਗੀ ਉਹਨਾਂ ਨੂੰ ਦੇਵਾਂਗੇ, ਨਾਲ ਰਿਕਵਰੀ ਪਾਵਾਂਗੇ। ਤੇ ਜਿਹੜਾ ਉਹਦੇ ਐਕਸਪਾਇਰੀ ਮਾਲ ਆਇਆ ਸੀਗਾ ਜਾਂ ਉਹਦੇ ਪਕੜਿਆ ਗਿਆ, ਕੀ ਕਾਰਨ ਉਹਦਾ? ਇਹ ਜੀ ਸਾਡੇ ਤੋਂ ਦਿੱਤਾ ਨਹੀਂ ਗਿਆ, ਸਫਾਈਆਂ ਦਾ ਚੱਲ ਰਹੀ ਸੀ, ਸੋਰੀ ਅਸੀਂ ਅੱਗੇ ਕਦੇ ਵੀ ਕੰਪਲੇਂਟ ਨਹੀਂ ਆਊਗੀ। ਪਹਿਲਾਂ ਹੁਣ ਤੱਕ 40 ਸਾਲ ਹੋ ਗਏ, ਹੁਣ ਤੱਕ ਕੋਈ ਆਈ ਨਹੀਂ ਪੁੱਛ ਲਓ ਪਿੰਡ ਤੋਂ, ਸਾਰੇ ਤੋਂ ਖੜੇ ਨੇ। ਕਦੋਂ ਆਇਆ ਸੀ ਮਾਲ ਇਹ? 9ਵੇਂ ਮਹੀਨੇ ਆਇਆ ਸੀ ਜੀ, 8ਵੇਂ ਮਹੀਨੇ 'ਚ ਵੀ ਆਇਆ, 9ਵੇਂ 'ਚ ਵੀ ਆਇਆ, ਦਿਮਾਗ ਸਮਾਨ ਉੱਪਰ ਦੇ ਉੱਪਰ ਆਈ ਆ, ਕਿਉਂਕਿ ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਟੂ ਆਉਂਦਾ ਤੇ ਚਲੋ ਸਭ ਤੋਂ ਗਲਤੀ ਹੋ ਗਈ, ਗੱਲ ਨਹੀਂ ਹੋ ਗਈ। ਵੈਸੇ ਜਿਹੜਾ ਸਮਾਨ ਆਉਂਦਾ ਤੇ ਆਪਾਂ ਚੈਕਿੰਗ ਕਰਦੇ ਵੀ ਆਪਣੇ ਕੋਲ ਕਿੰਨਾ ਸਮਾਨ ਪਿਆ, ਕਿੰਨੀ ਡੇਟ ਦਾ ਪਿਆ ਤੇ ਕਿਹੜਾ ਵੰਡਿਆ ਜਾਣਾ? ਹਾਂਜੀ ਕਰਦੇ ਆ ਚੈਕਿੰਗ। ਤੇ ਜਿਹੜਾ ਉਹਦੇ ਤੋਂ ਸਮਾਨ ਦਿੱਤਾ ਜਾਂਦਾ ਕਿੰਨਾ ਕਿੰਨਾ ਨੂੰ ਦਿੱਤਾ ਜਾਂਦਾ? ਪ੍ਰੈਗਨੈਂਟ ਮਦਰ, ਨਰਸਿੰਗ ਮਦਰ, 6 ਤੋਂ 3 ਦੇ ਵਿੱਚ, 3 ਤੋਂ 6 ਦੇ ਨੂੰ। ਕਿੰਨੇ ਕੁ ਜਣਿਆਂ ਨੂੰ ਦਿੱਤਾ ਜਾਂਦਾ ਸਮਾਨ ਉਹਦੇ? ਇਹ 37 ਹੈਗੇ, 37 ਲਾਭਤ ਰਹੇ। ਕਿ ਜਿਹੜਾ ਸਮਾਨ ਦਿੱਤਾ ਜਾਂਦਾ ਉੱਪਰੋਂ ਉੱਚ ਅਧਿਕਾਰੀਆਂ ਵੱਲੋਂ ਚੈੱਕ ਕੀਤਾ ਜਾਂਦਾ ਵੀ ਉਰੇ ਆ ਕੇ ਕਿੰਨਾ ਕੁ ਸਮਾਨ ਪਿਆ, ਕਿੰਨਾ ਕੁ ਦਿੱਤਾ ਗਿਆ, ਜਾਂ ਕੋਈ ਚੈਕਿੰਗ ਹੁੰਦੀ ਹੈ? ਹਾਂਜੀ ਹਾਂਜੀ ਆਉਂਦੇ ਨੇ ਮੈਡਮ। ਤੇ ਉਹਨਾਂ ਨੇ ਦੇਖਿਆ ਨਹੀਂ ਵੀ ਇਹ ਮਾਲ ਜਿਹੜਾ ਐਕਸਪਾਇਰੀ ਦੇ ਨੇੜੇ ਹੈ ਜਾਂ ਕੁਛ ਵੀ? ਫਿਲਹਾਲ ਆਏ ਨਹੀਂ ਸੀਗੇ, ਆਉਣਾ ਸੀਗਾ ਆਏ ਨਹੀਂ ਸੀ ਸਫਾਈ ਚੱਲਣ ਕਰਕੇ। ਤੇ ਕਿੰਨਾ ਕੁ ਸਮਾਨ ਹੈ ਜਿਹੜਾ ਐਕਸਪਾਇਰੀ ਡੇਟ ਦਾ ਪਿਆ ਹੋਇਆ? 3 ਥੈਲੇ ਖਿਚੜੀ ਦੇ ਨੇ ਜੀ, 33 ਕਿਲੋ ਤੇ 33 ਕਿਲੋ ਮਲਮਲ ਹੈ ਜੀ। ਉਹ ਬਚ ਕਿੱਦਾਂ ਗਿਆ?
ਬੰਨਣਾ ਸੀ ਜੀ ਹੁਣ ਐਕਸਪਾਇਰੀ ਕਰਕੇ ਮੈਂ ਨਹੀਂ ਬੰਨਿਆ ਐਕਸਪਾਇਰੀ ਕਰਕੇ ਨਹੀਂ ਬੰਨਿਆ ਜੇ ਹੁਣ ਪਤਾ ਲੱਗੇ ਵੀ ਐਕਸਪਾਇਰੀ ਡੇਟ ਹੈ ਤੇ ਇਹ ਦਫ਼ਤਰ ਭੇਜਣਾ ਸੀ ਤੇ ਬਾਕੀ ਜਿਹੜੇ ਹਲੇ ਥੈਲੇ ਪਏ ਨੇ ਪੰਜ ਦਲੀਏ ਦੀ ਡੇਟ ਹੈਗੀ ਹੈ ਜੀ 12 ਉਹਦੇ ਤੱਕ 7-12 ਤੱਕ ਕੀ ਤੁਸੀਂ ਮੰਨਦੇ ਹੋ ਵੀ ਜਿਹੜਾ ਐਕਸਪਾਇਰੀ ਸਮਾਨ ਉਰੇ ਪਿਆ ਸੀ ਉਹ ਗਲਤੀ ਹੈ ਤੁਹਾਡੀ ਹਾਂਜੀ ਮੰਨਦੇ ਪਰ ਬੰਨਿਆ ਤਾਂ ਨਹੀਂ ਤਾਂ ਹੀ ਤਾਂ ਬੰਨਿਆ ਨਹੀਂ खराब आ जी स्मेल मार रही है असि बनिया हो सीटे जी इनी गंदी स्मेल आंदी डेट चेक की नहीं है पापा जी ने बनाया साडे ने मैं घरे नहीं सी जो बाद ने पैकेट खुला मैंने देखे उदो डेट देखी है डेट नंगी हुई है आंगनवाड़ी वाले ने कहा भी खराब है समान पहला भी असं क्या भी खराब समान दिता है वो कहने भी नहीं भी सही है भी ये तो हूं आया है चादरा नहीं देने की लोड़ नहीं है।